अस्सलाम वालेकुम। हाँ जी जलीस, क्या हाल है? ठीक ठाक हो? ठीक ठाक। कटिंग करनी है? पूछना भी है, ठीक करना थी। हेलो, हाँ।
ਮਾਸ਼ਾਅੱਲਾ ਜੀ ਬਹੁਤ ਹੀ ਜ਼ਬਰਦਸਤ ਕਟਿੰਗ ਹੋਈ ਹੈ ਸਾਡਾ ਹਰ ਸ਼ਾ ਜਿਹੜੀ ਚੀਜ਼ ਮੈਂ ਬੋਲੀ ਗਈ ਹੋਈ ਸੇਮ ਕਟਿੰਗ ਕੀਤੀ ਇਹਨਾਂ ਨੇ ਹੱਥ ਵੀ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਅਤੇ ਅਸੀਂ ਜ਼ਰਾ ਜਲੀਸ ਬਾਈ ਕੋਲ ਥੋੜ੍ਹਾ ਜਿਹਾ ਇਹਨਾਂ ਤੋਂ ਪੁੱਛਦੇ ਹਾਂ ਕਿ ਇਹਨਾਂ ਨੇ ਕਾਰੋਬਾਰ ਜਾਂ ਬਿਜ਼ਨਸ ਜਿਹੜਾ ਵਾਲਾ ਸਲੂਨ ਵਾਲਾ ਕਿਤਨੇ ਟਾਈਮ ਤੋਂ ਇਹਨਾਂ ਨੇ ਸਟਾਰਟ ਕੀਤੇ ਆ ਅਤੇ ਇਹਨਾਂ ਦੀ ਸ਼ੋਪ ਕਿਹੜੀ ਜਗ੍ਹਾ 'ਤੇ ਉਹ ਵੀ ਅਸੀਂ ਐਡਰੈਸ ਵੀ ਤੁਹਾਨੂੰ ਇਹਦਾ ਦੱਸਣਾ ਹਾਂ ਹਾਂਜੀ ਜਲੀਸ ਕੀ ਹਾਲ ਚਾਲ ਹੈ ਜੀ ਠੀਕ ਬਾਈ ਤੁਸੀਂ ਸੁਣਾਓ ਅਲਹਮਦੁਲਿਲਾ ਤਾਂ ਜਲੀਸ ਕਿੰਨਾ ਟਾਈਮ ਹੋ ਗਿਆ ਤੁਹਾਨੂੰ ਆਪਣਾ ਸਲੂਨ ਬਣਾਇਆ ਸਲੂਨ ਬਣਾਇਆ ਭਾਈ ਹੋ ਗਏ ਤਕਰੀਬਨ 8-10 ਸਾਲ ਹੋ ਗਏ ਸਹੀ ਹੈ ਕਿਹੜਾ ਕੰਮ ਜਾ ਰਿਹਾ ਅਲਹਮਦੁਲਿਲਾ ਸ਼ੁਕਰ ਹੈ ਠੀਕ ਹੈ ਤਾਂ ਆਪਣਾ ਜ਼ਰਾ ਤੁਸੀਂ ਐਡਰੈਸ ਦੱਸੋ ਕਿ ਤੁਹਾਡੀ ਦੁਕਾਨ ਜਿਹੜੀ ਹੈ ਕਿਸ ਜਗ੍ਹਾ ਤੇ ਬਣੀ ਹੈ ਦੁਕਾਨ ਭਾਈ ਹੈ ਅਮਰਾੜੀਆਂ ਪਿੰਡ ਜੇ ਹਵਾਸਪੁਰ ਦੇ ਨਾਲ ਅੱਛਾ ਰੋਡ ਦੇ ਉੱਤੇ ਦੁਕਾਨ ਮੇਨ ਰੋਡ ਠੀਕ ਹੈ ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਸ਼ਾਦੀ ਵਿਆਹ ਜਿਹੜਾ ਦੂਲੇ ਵਗੈਰਾ ਨੇ ਉਹ ਵੀ ਤੁਸੀਂ ਤਿਆਰ ਕਰਦੇ ਜੀ ਤਿਆਰ ਕਰੇ ਨੇ ਸਹੀ ਹੈ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਔਰ ਅੱਛਾ ਕੰਮ ਕੀਤਾ ਇਹਨਾਂ ਨੇ ਅਤੇ ਸਲੂਨ ਇਹਨਾਂ ਦਾ ਮਾਸ਼ਾਅੱਲਾ ਬਹੁਤ ਹੀ ਜ਼ਬਰਦਸਤ ਹੈ ਮੈਂ ਵੀ ਤਕਰੀਬਨ ਰੈਗੂਲਰ ਰੂਟੀਨ 'ਤੇ ਇਹਨਾਂ ਕੋਲ ਹੀ ਆਉਂਦਾ ਹਾਂ ਮਾਸ਼ਾਅੱਲਾ ਇਹ ਸਾਡਾ ਭਲਵਾਨ ਹੈ ਜੀ ਅਤੇ ਇਸ ਟਾਈਮ ਕਟਿੰਗ 'ਚ ਪੂਰਾ ਮਗਨ ਹੋਏ ਆ ਅਤੇ ਬਹੁਤ ਹੀ ਜ਼ਬਰਦਸਤ ਹੈ ਜੀ ਹਾਂਜੀ ਇਹ ਛੋਟਾ ਜਿਹਾ ਵਲੌਗ ਆ ਕਟਿੰਗ ਕਰਵਾਉਣੀ ਜ਼ਰਾ ਈਦ ਦੀਆਂ ਤਿਆਰੀਆਂ ਨੇ ਅਤੇ ਇਨਸ਼ਾਅੱਲਾ ਤਾਲਾ ਤੁਹਾਨੂੰ ਮਿਲਾਂਗੇ ਅਸੀਂ ਨੈਕਸਟ ਵੀਡੀਓ 'ਚ ਤਾਂ ਤੱਕ ਤੁਸੀਂ ਮੇਰੀ ਤਰਫੋਂ ਤੁਹਾਨੂੰ ਸਭ ਨੂੰ ਅਸਲਾਮ ਅਲੈਕੁਮ ਨੇਕ ਤਮੰਨਾ ਔਰ ਨੇਕ ਦੁਆਵਾਂ ਦੇ ਨਾਲ ਅੱਲਾਹ ਹਾਫਿਜ਼